ਇੱਥੇ ਲਿਖਦੇ ਨੇ ਇਤਿਹਾਸ ਲੋਕੀ ਬਾਹਾਂ ਤੋਂ ਬਗੈਰ ਇੱਥੇ ਲਿਖਦੇ ਨੇ ਇਤਿਹਾਸ ਲੋਕੀ ਬਾਹਾਂ ਤੋਂ ਬਗੈਰ ਪਹੁੰਚ ਜਾਂਦੇ ਨੇ ਚੰਨੀ ਉੱਤੇ ਉਹ ਰਾਹਾਂ ਤੋਂ ਬਗੈਰ ਪਹੁੰਚ ਜਾਂਦੇ ਨੇ ਉਹ ਚੰਨ ਉੱਤੇ ਰਾਹਾਂ ਤੋਂ ਬਗੈਰ ਹਾਰਦੇ ਨਾ ਕਦੇ ਮਰਦ ਦਲੇਰ ਹੁੰਦੇ ਬਸ ਹੌਸਲਾ ਬਣਾ ਕੇ ਤੁਸੀਂ ਬੰਬ ਰੱਖਿਓ ਅਸੀਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ ਅਸੀਂ ਜਿੱਤਾਂਗੇ ਜ਼ਰੂਰ ਜਾਰੀ ਰੰਗ ਰੱਖਿਓ ਸੋ ਅੱਜ ਜ਼ਿਲ੍ਹਾ ਪੱਧਰ ਤੇ ਵੱਖ ਵੱਖ ਭਰਾਤਰੀ ਜਥੇਬੰਦੀਆਂ ਦੇ ਅਤੇ ਮਜ਼ਦੂਰ ਮੁਕਤੀ ਮੋਰਚਾ ਗਰੁੱਪ ਸਾਥੀ ਪਾਰਟੀ ਦੇ ਆਗੂਆਂ ਦੀ ਅਗਵਾਈ ਦੇ ਵਿੱਚ ਬਿਨਾਂ ਕਿਸੇ ਵਿਤਕਰੇ ਤੋਂ ਇਹ ਲੋਕ ਅੱਜ ਭੰਬਰ ਬਣ ਕੇ ਨਿਕਲੇ ਨੇ ਆਪਣੀਆਂ ਹੱਕੀ ਮੰਗਾਂ ਦੇ ਲਈ ਮੈਂ ਪੁੱਛਣਾ ਚਾਹੁੰਦਾ ਸਾਡੇ ਭਗਵੰਤ ਮਾਨ ਨੂੰ ਸਾਡੇ ਸੀਐਮ ਨੂੰ ਜਿਹੜੇ ਕਹਿੰਦੇ ਸੀ ਆ ਸਾਡੇ ਭਮੱਕੜ ਨੇ ਇਹਨਾਂ ਨੂੰ ਪੁੱਛੋ ਵੀ ਹੁਣ ਇਹਨਾਂ ਭਮੱਕੜਾਂ ਦੀ ਸਾਰ ਲੈਣ ਕਿਉਂ ਨੀ ਬਾਹਰ ਨਿਕਲਦਾ ਮਹਿਲਾਂ ਚੋਂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗੱਲ ਨਾ ਸੁਣੀ ਗਈ ਉਹਨੂੰ ਮਹਿਲ ਦੇ ਵਿੱਚੋਂ ਬਾਹਰ ਕੱਢ ਕੇ ਦੱਸਾਂਗੇ ਵੀ ਇਹ ਭਮੱਕੜ ਐ ਵੀ ਕਰਦਾ ਹੁੰਦੇ ਨੇ ਜਿੱਥੋਂ ਤੱਕ ਰਹੀ ਗੱਲ ਮਜ਼ਦੂਰੀ ਦੀ ਚਾਹੇ ਲੇਬਰ ਦੀ ਬਹੁਤ ਸਾਰੇ ਬੁਲਾਰਿਆਂ ਨੇ ਕਲੀਅਰ ਕੀਤਾ ਨਰੇਗਾ ਦੇ ਵਿੱਚ ਅੱਜ ਮੈਂ ਆਪਣੇ ਪਿੰਡ ਦੀ ਉਦਾਹਰਨ ਦੇਣੀ ਚਾਹੁੰਦਾ ਮੈਂ 2 ਮਿੰਟ ਇਸੇ ਕਰਕੇ ਲਏ ਨੇ ਸਾਡੇ ਪਿੰਡ ਦੇ ਵਿੱਚ ਇੱਕ ਮਜ਼ਦੂਰਾਂ ਦੀ ਯੂਨਿਟ ਹੈ ਅੱਜ ਇਸ ਟਾਈਮ ਜੇ ਜਿੰਨਾਂ ਦੀ ਅਗਵਾਈ ਦੇ ਵਿੱਚ 2 ਟਰੱਕ ਭਰ ਕੇ ਲਿਆਉਂਦੇ ਨੇ ਸਾਡੀਆਂ ਭੈਣਾਂ ਨਰੇਗਾ ਦਾ ਕੰਮ ਛੱਡ ਕੇ ਅੱਜ ਵਿੱਚ ਬੈਠੀਆਂ ਨੇ ਉਹਨਾਂ ਦੇ ਨਾਲ ਤਾਰੇ ਨਹੀਂ ਬਣਦੀ ਹੈ ਔਰ ਮੈਂ ਵਧਾਈ ਦੇਣਾ ਚਾਹੁੰਦਾ ਆਪਣੇ ਰੰਗਰਾਟਾ ਦਲ ਦੇ ਅਡਵਾਲ ਸਾਹਿਬ ਬੈਠੇ ਨੇ ਨਿੱਕਾ ਬਹਾਦਰਪੁਰ ਬੈਠੇ ਨੇ ਕਿਹਦਾ ਕਿਹਦਾ ਨਾਂ ਲਵਾਂ ਕੁਲਦੀਪ ਸਿੰਘ ਸਰਦੂਲਗੜ ਬੈਠੇ ਨੇ ਪਿਛਲੇ ਦਿਨੀ ਬਲਾਕ ਦੇ ਇੱਕ ਇਕੱਠ ਕੀਤਾ ਸੀ ਮੈਂ ਸਟੇਜ ਤੇ ਇੱਕ ਸੱਦਾ ਦਿੱਤਾ ਸੀ ਵੀ ਕੱਲੇ ਕੱਲੇ ਮਾਰ ਨਾ ਖਾਓ ਇਕੱਠੇ ਹੋ ਕੇ ਅੱਗੇ ਆਓ ਇਹਨਾਂ ਨੂੰ ਭਜਾ ਭਜਾ ਕੇ ਮੂਹਰੇ ਲਾਓ ਮੂਹਰੇ ਲਾਓ ਤੇ ਤੁਸੀਂ ਮੂਹਰੇ ਲਾ ਕੇ ਛੱਡਣੇ ਮੈਨੂੰ ਲੱਗਦਾ ਹੈ ਦੋਸਤੋ ਸਾਥੀਓ ਭੈਣੋ ਤੇ ਮੇਰੀਆਂ ਮਾਵਾਂ ਮੈਂ ਬਹੁਤ ਨੇੜੇ ਜਾਣਦਾ ਅੱਜ ਜਦੋਂ ਮੈਂ ਸਕੂਲ ਨੂੰ ਨਿਕਲਿਆ ਸਾਡੇ ਯੂਨੀਅਨ ਵਾਲੇ ਸਾਥੀਆਂ ਦਾ ਫੋਨ ਆਇਆ ਵੀ ਅਨਾਊਂਸਮੈਂਟ ਕਰਕੇ ਆਓ ਲੋਕਾਂ ਨੂੰ ਚੇਤਨ ਕਰਕੇ ਆਓ ਤੇ 10 ਵਜੇ ਮੇਰੇ ਕੋਲ ਫੋਨ ਆਇਆ ਕਹਿੰਦੇ ਜਸਵੀਰ ਸਿੰਘ ਜੀ ਸਕੂਲ ਤੋਂ ਬਾਹਰ ਆ ਗਏ 2 ਟਰੱਕ ਲੈ ਕੇ ਚੱਲੇ ਆ ਸੋ ਉਹਨਾਂ ਦੇ ਨਾਂ ਤੇ ਇੱਕ ਤਾਰੀ ਦੱਬ ਕੇ ਜ਼ਰੂਰ ਮਾਰ ਦੇ ਹੌਸਲਾ ਬਣਾ ਦੇ ਤੇ ਮੈਂ ਤੁਹਾਨੂੰ ਵਧਾਈ ਦੇਣੀ ਚਾਹੁੰਦਾ ਕਿ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਦਾ ਇੱਕ ਫੈਸਲਾ ਆਇਆ ਸੀ ਜਗਾੜੂ ਰੇੜੀਆਂ ਬਾਰੇ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ ਸਾਡੇ ਜਗਾੜੂ ਰੇੜੀਆਂ ਵਾਲੇ ਨਹੀਂ ਹੈਗੇ ਇਹ ਲੋਕ ਆਪਣੇ ਰੁਜ਼ਗਾਰ ਨੂੰ ਚਲਾ ਕੇ ਆਪਣੇ ਬੱਚੇ ਪਾਲ ਰਹੇ ਨੇ ਆਪਣੇ ਪਰਿਵਾਰ ਪਾਲ ਰਹੇ ਨੇ ਆਪਣੇ ਘਰ ਪਾਲ ਰਹੇ ਨੇ ਤੇ ਇਹਨਾਂ ਨੂੰ ਜਗਾੜੂ ਰੇੜੀਆਂ ਲਿਖਦਾ ਸਾਡਾ ਮੀਡੀਆ ਤੇ ਉਹਦਾ ਫੈਸਲਾ ਕੀ ਹੋਇਆ ਜਿਹਨੂੰ ਬੰਦ ਕਰ ਦੋ ਕੋਰਟ ਦਾ ਫੈਸਲਾ ਹੈ ਤੁਹਾਡੇ ਏਕੇ ਨੇ ਉਹਨਾਂ ਦੀਆਂ ਗੋਡਲੀਆਂ ਲਗਾ ਤੀਆਂ ਤੇ ਆਖਰ ਨੂੰ ਫੈਸਲਾ ਵਾਪਸ ਹੋਇਆ ਸੀ ਤੇ ਗੱਲਾਂ ਬਹੁਤ ਕਰਨ ਵਾਲੀਆਂ ਨੇ ਬੁਲਾਰੇ ਬਹੁਤ ਜ਼ਿਆਦਾ ਨੇ ਸਵੇਰ ਦੇ ਬੈਠੇ ਹੋ ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਧੰਨਵਾਦ ਕਰਦਾ ਤੇ ਨਾਰੇ ਵਜਾਊਂਗਾ ਉੱਚੀ ਆਵਾਜ਼ ਦੇ ਵਿੱਚ ਤੇ ਜਿਵੇਂ ਕਮੇਟੀ ਦਾ ਫੈਸਲਾ ਹੋਊ ਮਾਰਚ ਕਰਨਾ ਰੋਡ ਜਾਮ ਕਰਨਾ ਮੰਗ ਪੱਤਰ ਦੇਣਾ ਉਸ ਕਮੇਟੀ ਦੇ ਨਾਲ ਮੂਹਰੇ ਖੜਾਂਗੇ ਜਿੰਨਾ ਚਿਕਰ ਆਪਣੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਮੈਂ ਤੁਹਾਡੇ ਸਾਹਮਣੇ ਖੜੂੰਗਾ ਸੋ ਹੁਣ ਆਪਾਂ ਨਾਰੇ ਗਜਾਉਂਦੇ ਹਾਂ ਸਾਡਾ ਇੱਕ ਜਿੰਦਾਬਾਦ ਮਜ਼ਦੂਰ ਏਕਤਾ ਜਿੰਦਾਬਾਦ ਸ਼ਾਹੀ ਬੰਦ ਕਰੋ ਗੁੰਡਾਗਰਦੀ ਨਹੀਂ ਚਲੇਗੀ ਮਜ਼ਦੂਰਾਂ ਦਾ ਸ਼ੋਸ਼ਣ ਬੰਦ ਕਰੋ ਧੱਕੇ ਸ਼ਾਹੀ ਨਹੀਂ ਚਲੇਗੀ ਸਾਡਾ ਇੱਕ ਜਿੰਦਾਬਾਦ ਜਥੇਬੰਦੀਆਂ ਦਾ ਇੱਕ ਜਿੰਦਾਬਾਦ।